मेरा नाम है मोहम्मद शफ़ी। मैं इस जगह आया था 25 मई 1950। आकर मैं अपने दोस्तों के पास चला गया। वो दोस्त से सिख और मेरे नाल उन्होंने तलक इस तरह का सी कि आपस ਵਿੱਚ भाई ਹੁੰਦੇ ਆ। अच्छा ਇੱਥੇ ਆਏ ਨੂੰ ਉਹਨਾਂ ਨੇ ਮੈਨੂੰ ਕੋਈ ਤਕਲੀਫ ਨਹੀਂ ਕਰਨ ਦਿੱਤੀ, ਕੋਈ ਨਹੀਂ ਤਕਲੀਫ ਹੋਈ। ਜਿਸ ਚੀਜ਼ ਦੀ ਜ਼ਰੂਰਤ ਹੁੰਦੀ ਸੀ ਉਸ ਵੇਲੇ ਪੈਦਾ ਕਰ ਦਿੰਦੇ ਸੀ। ਫਿਰ ਉਹਨਾਂ ਉਸ ਵੇਲੇ ਰਾਸ਼ਨ ਸੀ ਹਰ ਚੀਜ਼ ਦਾ, ਅਤੇ ਉਹਨਾਂ ਨੇ ਮੈਨੂੰ ਕਿਹਾ ਹੁਣ ਰਾਸ਼ਨ ਤੂੰ ਹੀ ਲਿਆਇਆ ਕਰਨਾ। ਉਹਨਾਂ ਨੇ ਦੁਕਾਨ ਦਿਖਾ ਦਿੱਤੀ ਅਤੇ ਉਹਨਾਂ ਨੂੰ ਤਾਰਫ ਹੋ ਗਿਆ ਮੇਰਾ। ਤਾਂ ਉਹ ਕੁੜੀ ਨੇ ਜੋ ਕੁਛ ਵੀ ਮੰਗਣਾ, ਮੈਂ ਕਿਹਾ ਵੀ ਦਰਅਸਲ ਸਾਨੂੰ ਬਟਰ ਨਹੀਂ ਮਿਲਦਾ, ਬਹੁਤ ਘੱਟ ਮਿਲਦਾ, ਅਗਰ ਤੁਹਾਡੇ ਕੋਲ ਕੋਈ ਛੱਡ ਜਾਵੇ ਤਾਂ ਤੂੰ ਮੇਰੀ ਰੱਖ ਛੱਡਿਆ ਕਰੀ। ਤਾਂ ਉਹ ਫਿਰ ਜਿਹੜਾ ਹੁੰਦਾ ਸੀ ਉਹ ਇੱਕ ਦੋ ਦਿਨ ਖਤਮ ਹੋ ਜਾਂਦਾ ਸੀ ਤਾਂ ਮੈਂ ਜਾ ਖੜੇ ਹੋਣਾ। ਫਿਰ ਮੈਂ ਕਿਹਾ ਤੂੰ ਛੱਡ ਗਿਆ, ਕਿਤੇ ਦੇ ਜਾਂਦੀ ਸੀ 2 ਔਂਸ 4 ਔਂਸ ਮਿਲ ਜਾਂਦਾ ਸੀ ਉਹਦੇ ਕੋਲੋਂ। ਉਹ ਇੱਕ ਵੱਡਾ ਜਿਹੜਾ ਸੀ ਨਾ ਉਹਨਾਂ ਦਾ ਕਰਤਾਰ ਸਿੰਘ ਸੀਗਾ, ਅਤੇ ਉਹ ਇੱਥੇ ਆਇਆ ਸੀ ਪਾਰਟੀਸ਼ਨ ਤੋਂ ਪਹਿਲਾਂ ਦਾ। ਤਾਂ ਉਹਦੇ ਕੋਲ ਫਿਰ ਉਹਦਾ ਛੋਟਾ ਭਰਾ ਆ ਗਿਆ, ਤਾਂ ਉਹਦਾ ਛੋਟਾ ਭਰਾ ਮੇਰੇ ਹਾਣ ਦਾ ਹੀ ਸੀਗਾ, ਤਾਂ ਉਹ ਫਿਰ ਉਹਦੇ ਕੋਲ ਆ ਗਿਆ। 5 ਸਤੰਬਰ ਨੂੰ ਅਸੀਂ ਕੈਂਪ ਦੇ ਵਿੱਚ ਚਲੇ ਗਏ ਸਿਧਵਾਂ ਬੇਟ। ਉੱਥੇ ਰਹੇ ਅਸੀਂ ਪੌਣੇ 2 ਮਹੀਨੇ, ਅਤੇ ਮੈਂ ਤਾਂ ਬਿਮਾਰ ਰਿਹਾ ਉੱਥੇ ਉਦੋਂ ਹੀ। 25 ਸੀਗੀ ਉੱਥੇ ਕੈਂਪ ਦੇ ਵਿੱਚ। ਪਹਿਲਾਂ ਦੱਸਦੇ ਹਾਂ, ਉਸ ਕੈਂਪ ਦੇ ਵਿੱਚ ਹਜ਼ਾਰਾ ਸਿੰਘ ਮੇਰੀ ਖਬਰ ਕਰਨ ਆਉਂਦਾ ਹੁੰਦਾ ਸੀਗਾ। ਕਹਿੰਦੇ ਮੇਰੇ ਬਾਈ ਜੀ ਨੇ ਕਿਹਾ ਵੀ ਸ਼ਫੀ ਨੂੰ ਜਾ ਕੇ ਲੈ ਜਾ, ਤਕੜਾ ਨਹੀਂ ਰਹਿੰਦਾ। ਮੈਂ ਕਿਹਾ ਨਹੀਂ ਇਹ ਤਾਂ ਮੈਂ ਕਰ ਨਹੀਂ ਸਕਦਾ, ਕਿਉਂਕਿ ਮੈਂ ਆਪਣੇ ਮਾਂ ਬਾਪ ਤੋਂ ਜੁਦਾ ਹੋ ਜਾਊਂਗਾ, ਅਤੇ ਇਸ ਕਰਕੇ ਤੂੰ ਇਹ ਤਾਂ ਨਾ ਮੈਨੂੰ ਗੱਲ ਦੱਸ। ਹੁਣ ਇੱਦਾਂ ਕਰ, ਮੈਨੂੰ ਦੁਆ ਇੱਕ ਭਜਾ ਦੇ। ਦੁਆ ਮੈਂ ਕਿਹਾ ਤੈਂ ਜਾਣਾ ਹੈਗਾ ਜਗਰਾਵੀਂ, ਉੱਥੇ ਤੁਹਾਡਾ ਮਕਾਨ ਹੈਗਾ, ਉਸ ਲਾਈਨ ਦੇ ਉੱਤੇ ਮੈਂ ਕਿਹਾ ਇੱਕ ਹੋਮਿਓਪੈਥਿਕ ਹੈਗਾ, ਉਹਦੇ ਕੋਲ ਜਾ ਕੇ ਦਵਾ ਦੇ, ਤੂੰ ਦੱਸ ਦੇ ਸ਼ਫੀ ਵਾਸਤੇ ਆ। ਤਾਂ ਉਹ ਜਾ ਕੇ ਤਾਂ ਮੈਨੂੰ ਕੈਂਪ 'ਚ ਦੇ ਗਿਆ। ਅਤੇ ਉਹ ਦਵਾ ਇੱਕ 2 ਵਾਰੀ ਮੈਂ ਖਾਧੀ, ਖਾ ਕੇ ਕੁਛ ਠੀਕ ਹੋ ਗਿਆ, ਲੇਕਿਨ ਕਮਜ਼ੋਰ ਸੀ ਕੰਮ ਬਹੁਤ। ਖਾਣਾ ਪੀਣਾ ਨਹੀਂ ਸੀ, ਮੈਂ ਖਾਧਾ ਪੀਤਾ ਵੀ ਨਹੀਂ ਉੱਥੇ ਕੈਂਪ ਦੇ ਵਿੱਚ। ਤਾਂ ਉਹ ਆਦਮੀ ਉਹਦੇ ਕੋਲ ਇੱਕ ਬੈਲ ਗੱਡਾ ਸੀਗਾ, ਉਹ 'ਚ ਉਹਨੇ ਮੈਨੂੰ ਰੱਖ ਲਿਆ, ਕਿਉਂਕਿ ਮੈਂ ਬਿਮਾਰ ਸੀ, ਬੁਖਾਰ ਮੈਨੂੰ ਹੁੰਦਾ ਸੀਗਾ। ਉਹਨੇ ਮੈਨੂੰ ਲਿਆ ਕੇ ਤਾਂ ਚੇਚਾ ਪਤਾ ਨਹੀਂ ਉਤਾਰ ਦਿੱਤਾ। ਪਹਿਲਾਂ ਕਸੂਰ ਗਏ, ਕਸੂਰੋਂ ਫਿਰ ਗਾਂ ਉੱਦਾਂ ਹੀ ਨਾਲ ਫਿਰ ਚੀਚਾ ਪਤਾ ਨਹੀਂ ਆਣ ਕੇ ਉਤਾਰ ਦਿੱਤਾ। ਕਹਿੰਦਾ ਇੱਥੇ ਤੇਰੇ ਵਾਕਫ ਇੱਕ ਦੋ ਹੈਗੇ ਆ, ਉਹਨਾਂ ਨੇ ਸਾਨੂੰ ਤਕੀਦ ਕੀਤੀ ਸੀ ਵੀ ਜੇ ਤੈਨੂੰ ਸ਼ਫੀ ਮਿਲ ਜਾ ਤਾਂ ਇੱਥੇ ਸਾਡੇ ਕੋਲ ਲੈ ਕੇ ਆਉਣਾ। ਮੇਰੇ ਮਾਂ ਬਾਪ ਨਾਲ ਸੀਗੇ। ਭੈਣਾਂ ਮੇਰੀਆਂ ਉਹ ਸੀਗੀਆਂ ਜਲੰਧਰ ਦੇ ਨਕੋਦਰ ਦੇ ਕੰਪ ਦੇ ਵਿੱਚ, ਉਹ ਉੱਥੇ ਸੀਗੀਆਂ। ਅਤੇ ਉਹ ਫਿਰ ਮੇਰਾ ਬਾਪ ਠਹਿਰ ਗਿਆ, ਸ਼ਹਿਰ ਆਉਂਦਾ ਸੀ ਰਾਹ ਦੇ ਵਿੱਚ ਇੱਕ ਉੱਥੇ। ਤਾਂ ਉਹ ਕਹਿੰਦਾ ਫਿਰ ਮੈਂ ਦੇਖ ਕੇ ਲੈ ਕੇ ਆਊਂਗਾ ਆਪਣਾ ਤੇਰੀਆਂ ਭੈਣਾਂ ਨੂੰ। ਉਹ ਫਿਰ ਲੈ ਕੇ ਨਾਲ ਆਇਆ, ਅਤੇ ਉਹ ਸਾਨੂੰ ਚੀਚਾ ਪਤਾ ਨਹੀਂ ਆਣ ਕੇ ਮਿਲ ਗਿਆ, ਸਾਡੇ ਕੋਲ ਛੱਡ ਗਿਆ। ਆਪ ਫਿਰ ਚੀਚਾ ਪਤਾ ਨਹੀਂ ਜਿੱਥੇ ਅਸੀਂ ਰਹਿੰਦੇ ਸੀਗੇ ਕਿਸੇ ਕੋਲ ਵੀ ਨਹੀਂ, ਉੱਥੇ ਜਗ੍ਹਾ ਪਹਾੜੀ ਥੋੜ੍ਹੀ ਜਿਹੀ, ਉੱਥੇ ਆਣ ਕੇ ਰਹਿ ਗਿਆ ਵੀ ਚਲੋ। ਇੱਕ ਮੇਰਾ ਦੋਸਤ ਸੀ, ਉਹਨੇ ਆਉਣਾ ਸੀ ਇੱਧਰ UK ਨੂੰ, ਤਾਂ ਉਹਨੇ ਮੈਂ ਕਿਹਾ ਯਾਰ ਮੇਰੀ ਇੰਟਰਵਿਊ ਨਹੀਂ ਕਰਾਉਂਦਾ ਕਿਸੇ ਦੇ ਨਾਲ, ਮੈਂ ਵੀ ਪਾਸਪੋਰਟ ਬਣਵਾ ਕੇ ਉੱਥੇ ਕਿਸ ਤਰ੍ਹਾਂ ਆ ਜਾਊਂਗਾ। ਤਾਂ ਉਹਨੇ ਇੰਟਰਵਿਊ ਕਰਾਇਆ, ਤਾਂ ਉਹ ਕਹੇ ਮੈਨੂੰ 1000 ਰੁਪਇਆ ਦੇ ਪਾਸਪੋਰਟ ਬਣਵਾਈ ਦਾ। ਅੱਛਾ ਮੈਂ ਕਿਹਾ ਮੈਂ ਪੈਸੇ ਨਹੀਂ ਅਫੋਰਡ ਕਰ ਸਕਦਾ। ਤਾਂ ਮੈਂ ਫਿਰ ਇੱਥੇ ਆ ਗਿਆ। ਉਸ ਜ਼ਰੀਏ ਦੇ ਨਾਲ ਪਾਸਪੋਰਟ ਮੈਂ ਜਾ ਕੇ ਬਣਵਾ ਲਿਆ ਉੱਥੋਂ ਕੋਟੇ ਤੋਂ। ਬਾਈ ਸ਼ਿਪ ਸੀਗਾ, ਉਹਦਾ ਕਿਰਾਇਆ 70 ਪਾਉਂਡ, ਅਤੇ ਬਾਈ ਜਿਹੜਾ ਏਅਰ ਸੀਗਾ ਉਹ ਤਕਰੀਬਨ ਮਿਲਦਾ ਜੁਲਦਾ ਨਾਲ ਹੀ ਸੀਗਾ। ਇਹ 950 ਰੁਪਈਆ ਸੀਗਾ ਲੰਡਨ ਤਾਈਂ, ਕਰਾਚੀ ਤੋਂ ਲੰਡਨ। ਤਾਂ ਲੰਡਨ ਆ ਗਏ ਤਾਂ ਉਹਦੇ ਇੱਕ ਆਦਮੀ ਉਹਦਾ ਇੱਕ ਰਿਸ਼ਤੇਦਾਰ ਮੇਰੇ ਨਾਲ ਸੀਗਾ, ਤਾਂ ਉਹਨੂੰ ਲੈਣ ਗਿਆ ਸੀਗਾ। ਉਹ ਜਦੋਂ ਅਸੀਂ ਉਤਰੇ ਤਾਂ ਉਹ ਖੜ੍ਹਾ ਸੀਗਾ, ਤਾਂ ਉਹਨੇ ਉੱਥੋਂ ਸਾਨੂੰ ਫੜ ਕੇ ਤਾਂ ਸਾਨੂੰ ਟ੍ਰੇਨ 'ਚ ਬਿਠਾ ਲਿਆ। ਤਾਂ ਇੱਥੇ ਆਉਣ ਤੇ ਗਲਾਸਗੋ, ਉਹ ਆਪ ਗਲਾਸਗੋ ਦਾ ਸੀ, ਉਹ ਵੀ ਗਲਾਸਗੋ ਦਾ ਸੀ, ਉਹਨੇ ਆਉਣਾ ਹੀ ਗਲਾਸਗੋ ਸੀਗਾ। ਤਾਂ ਇਹ ਵੀ ਉਹਨੂੰ ਪਤਾ ਸੀ ਵੀ ਮੇਰੇ ਦੋਸਤ ਹੈਗੇ ਆ। ਤਾਂ ਉਹਨੇ ਉਹ ਰਾਤ ਫਿਰ ਮੈਨੂੰ ਆਪਣੇ ਘਰ ਹੀ ਟਿਕਾ ਛੱਡਿਆ। ਤਾਂ ਸਵੇਰ ਨੂੰ ਮੈਂ ਮਿਲਿਆ, ਇੱਥੇ ਟੰਡਾ ਐਂਡ ਕੰਪਨੀ ਸੀਗੀ। ਤਾਂ ਉਹ ਮੈਨੂੰ, ਉਹਦਾ ਨਾਂ ਤਾਂ ਮੁਹੰਮਦ ਸੀਗਾ, ਸਾਡੇ ਪਿੰਡ ਦਾ ਸੀਗਾ। ਉਹ ਕਹਿੰਦਾ ਮੁਹੰਮਦ ਸ਼ਫੀ ਤੇਰੇ ਵਾਸਤੇ ਸਾਡੇ ਕੋਲ ਥਾਂ ਬਹੁਤ ਹੈ। ਤਾਂ ਫਿਰ ਕਹਿੰਦਾ ਤੈਂ ਜਾ ਕੇ ਰਹਿਣਾ ਹੈਗਾ ਆਪਦੇ ਦੋਸਤਾਂ ਕੋਲ, ਅਤੇ ਜਿਹੜੇ ਤੇਰੇ ਦੋਸਤ ਵਾ ਉਹਨਾਂ ਦਾ ਗਲਾਸ ਦੇ ਵਿੱਚ ਨੰਬਰ 1 ਕਰਵਾ। ਜਦ ਤੂੰ ਚਲਾ ਗਿਆ ਤੈਨੂੰ ਪਤਾ ਲੱਗ ਜਾਊਗੀ, ਗੋਰਿਆਂ ਨੂੰ ਵੀ ਅੱਛਾ ਉਹਨਾਂ ਦਾ ਘਰ ਹੈ। ਉੱਥੇ ਗਿਆ, ਉਹ 5 ਰੂਮ ਕਿਚਨ ਸੀਗਾ। ਕਰਤਾਰ ਸਿੰਘ ਦੋਨੋਂ ਸਿੱਖ ਸੀਗੇ, ਮੇਰੇ ਦੋਸਤ ਸੀਗੇ, ਪਿੱਛੋਂ ਹੀ ਦੋਸਤ ਸੀਗੇ, ਅਤੇ ਉਹਦੇ ਮਾਂ ਬਾਪ ਸੀਗੇ, ਉਹ ਮੇਰੇ ਬਾਪ ਦੇ ਦੋਸਤ ਸੀਗੇ। ਇਸ ਕਰਕੇ ਉਹਨਾਂ ਦਾ ਤਾਲੁਕਾਤ ਸੀ ਦਾਦੀ। ਉਹਦੇ ਕੋਲ ਰਿਹਾ 2 ਸਾਲ। ਉਸ ਤੋਂ ਬਾਅਦ ਫਿਰ ਮੈਂ ਘਰ ਲੈ ਲਿਆ।
ਹੌਸਪੀਟਲ ਸਟਰੀਟ ਦੇ ਵਿੱਚ 236 ਪਾਉਂਡ ਨੂੰ 2 ਰੂਮ ਕਿਚਨ ਉਹ 'ਚ ਰਿਹਾ ਮੈਂ ਕੋਈ ਤਕਰੀਬਨ 1.5 ਸਾਲ। ਨਹੀਂ ਜੀ, ਆ ਸਾਰੇ ਆ ਤਾਂ ਨਹੀਂ, ਇੱਕ ਹੀ ਪਿੰਡ ਦੇ ਤਾਂ ਅਸੀਂ ਸੀਗੇ, ਇੱਕ ਪਿੰਡ 'ਚ ਰਹਿਣ ਵਾਲੇ, ਇੱਕ ਥਾਂ ਹੀ ਰਹਿਣ ਵਾਲੇ ਸੀ ਸਾਰੇ। ਤਾਂ ਫਤਿਹ ਮੁਹੰਮਦ ਸੀ, ਉਹ ਇੱਕ ਥਾਂ ਦੇ ਸੀਗੇ ਸਾਰੇ, ਅਸੀਂ ਉੱਥੇ ਰਹਿਣ ਵਾਲੇ ਸੀਗੇ, ਜਾਣਦੇ ਸੀ ਇੱਕ ਦੂਜੇ ਨੂੰ, ਮਾਂ ਪਿਓ ਵੀ ਜਾਣਦੇ ਸੀਗੇ, ਇਸ ਕਰਕੇ ਇੱਥੇ ਆ ਗਏ। ਗਲਾਸਗੋ ਦੇ ਵਿੱਚ ਮੈਨੂੰ ਤਾਂ ਕੋਈ ਫਰਕ ਨਹੀਂ ਲੱਗਾ ਕਿਉਂਕਿ ਮੇਰੇ ਉਹ ਦੋਸਤ ਸੀਗੇ। ਜਦੋਂ ਉਹਨਾਂ ਕੋਲ ਆ ਗਿਆ ਉਹ ਤਾਂ ਮੈਨੂੰ ਤਾਂ ਲੱਗਾ ਮੈਂ ਆਪਣਾ ਘਰ ਛੱਡ ਕੇ ਆਇਆ ਅਤੇ ਘਰ ਹੀ ਆ ਗਿਆ ਮੁੜ ਕੇ। ਮੈਂ ਤਾਂ ਇਹ ਮਹਿਸੂਸ ਕੀਤਾ ਸੀਗਾ, ਜਿਹੜੇ ਬਾਕੀ ਲੋਕ ਸੀਗੇ ਉਹ ਮਹਿਸੂਸ ਨਹੀਂ ਸੀ ਕਰਦੇ ਇੱਦਾਂ। ਉਹ ਕਈ ਬਣ ਕੇ ਉਹਨਾਂ ਦਾ ਇੱਕ ਮੁੰਡਾ ਉਹ ਇੱਕ ਦਾ ਲੜਕਾ, ਉਹਨੇ ਮਤਲਬ ਕੋਈ 2 ਮਹੀਨੇ ਕੱਟੇ, ਮੁੜ ਕੇ ਚਲਾ ਗਿਆ ਇੰਡੀਆ ਹੀ, ਕਹਿੰਦਾ ਮੈਂ ਨਹੀਂ ਰਹਿਣਾ ਇੱਥੇ। ਤਾਂ ਉੱਥੇ ਇੰਡੀਆ ਰਹਿ ਕੇ ਆ ਗਿਆ 6 ਮਹੀਨੇ, ਫਿਰ ਮੁੜ ਕੇ ਆ ਗਿਆ। ਤਾਂ ਫਿਰ ਆਣ ਕੇ ਇੱਥੇ ਕੰਮ ਥੋੜ੍ਹਾ ਕੀਤਾ ਉਹਨੇ, ਤਾਂ ਫਿਰ ਉਹ ਚਲਾ ਗਿਆ ਕੈਨੇਡਾ। ਉਹਨਾਂ ਕੋਈ ਮੈਂ ਆਉਣਾ ਸੀ, ਕਾਕਾ ਐਨ ਕੋਲ ਵੀ ਸਾਡੇ ਪਿੰਡ ਦੇ ਨਾਲ ਦੇ ਸੀਗੇ, ਉਹਦੇ ਭਰਾ ਦੇ ਕੋਲ ਮੈਂ ਪੜ੍ਹਦਾ ਰਹਿੰਦਾ ਹੁੰਦਾ ਸੀਗਾ। ਤਾਂ ਉਹ ਵੀ ਠੀਕ ਸੀਗੇ, ਲੇਕਿਨ ਟੰਡੇ ਹੋਣੀ ਜ਼ਿਆਦਾ ਅੱਛੇ ਮੇਰੇ ਵਾਸਤੇ। ਬਹੁਤ ਖੁਸ਼ੀ ਹੋਈ। ਇੱਕ ਦਿਨ ਮੈਨੂੰ ਸੱਦ ਕੇ ਕਹਿੰਦਾ, ਅਤਾ ਮੁਹੰਮਦ ਸੀ ਉਹਦਾ ਨਾਂ, ਅੰਦਰ ਲੈ ਗਿਆ। ਮੈਂ ਕਿਹਾ ਮੈਂ ਇਹਨਾਂ ਦੇ ਪੈਸੇ ਮੈਂ ਉਹਨਾਂ ਨੂੰ ਦੇਣੇ ਸੀ ਉਸ ਵਕਤ, 60 ਪਾਉਂਡ ਮੈਂ ਉਹਨਾਂ ਦੇ ਦੇਣੇ ਸੀ, ਜਿਹੜੇ ਮੈਂ ਮਾਲ ਉਧਾਰ ਲੈ ਕੇ ਬਾਹਰ ਵੇਚਿਆ ਸੀਗਾ। ਤਾਂ ਮੈਨੂੰ ਕਹਿੰਦਾ ਗੱਲ ਨਾ ਸੁਣੀ, ਅਸੀਂ ਤੇਰੇ ਕੋਲ ਪੈਸੇ ਨਹੀਂ ਮੰਗਣੇ, ਗੱਲ ਹੈਗੀ ਹੈ ਆਪਾਂ ਸਾਰੇ ਮੁਹਾਜਰ ਹੋ ਕੇ ਆਏ ਹਾਂ, ਤੈਨੂੰ ਪੈਸਿਆਂ ਦੀ ਜ਼ਰੂਰਤ ਹੈ, ਮੇਰੇ ਕੋਲ ਲੈ ਕੇ ਉਧਾਰੇ ਘਰ ਭੇਜ ਦੇ ਤਾਂ ਕਿ ਮਾਂ ਬਾਪ ਤੇਰੇ ਉਹ ਸੁਖੀ ਹੋ ਜਾਣ। ਮੈਂ ਕਿਹਾ ਨਹੀਂ, ਮੈਂ ਪੈਸੇ ਉਹ ਵੀ ਭੇਜ ਦਿੱਤੇ ਆ, ਮੈਂ 28 ਪਾਉਂਡ ਪਹਿਲਾਂ ਭੇਜ ਦਿੱਤੇ, ਕੋਈ 2 ਮਹੀਨੇ ਬਾਅਦ 28 ਪਾਉਂਡ ਫਿਰ ਭੇਜ ਦਿੱਤੇ। ਮੈਂ ਕਿਹਾ ਇਹਨਾਂ ਦੇ ਨਾਲ ਉਹਨਾਂ ਦੇ 6 ਮਹੀਨੇ ਲੰਘ ਜਾਣੇ ਆ ਜਦ ਤੇ ਮੈਂ ਕਿਹਾ ਕੋਈ ਨਾ ਕੋਈ ਮੈਂ ਕਿਹਾ ਮੈਂ ਕੰਮ ਕਰ ਲੈਣਾ। ਤਾਂ ਉਸ ਤੋਂ ਬਾਅਦ ਫਿਰ ਮੈਂ ਬਿਜ਼ਨਸ ਕਰਦਾ ਹੁੰਦਾ ਸੀਗਾ, ਤਾਂ ਮੇਰੀ ਅੱਲਾਹ ਤਾਲਾ ਨੇ ਉਹਦੀ ਬਰਕਤ ਪਾ ਦਿੱਤੀ। ਕੱਪੜੇ ਦੀ ਬਾਹਰ ਡੋਰਾਂ ਤੇ ਜਾ ਕੇ ਭੇਜਦੇ ਸੀਗੇ। ਲਾਇਸੈਂਸ ਸੀਗਾ, ਪੁਲਿਸ ਸਟੇਸ਼ਨ 'ਤੇ ਜਾਣਾ ਪੈਂਦਾ ਸੀ, ਅਤੇ ਉਹ ਬਣਾ ਕੇ ਦਿੰਦੇ ਸੀ ਪਰਮਿਟ, ਬੁੱਕ ਜਿਹੀ ਹੁੰਦੀ ਸੀਗੀ। ਉਹ ਮੇਰੇ ਕੋਲ ਕਿਸੇ ਲੈ ਲਈ ਆ, ਹੁਣ ਤਾਂ ਪਈ ਰਹੀ ਮੇਰੇ ਕੋਲ ਅੱਗੇ, ਤਾਂ ਮੇਰੇ ਕੋਲ ਕੋਈ ਲੈ ਕੇ ਅਸੀਂ ਮੈਨੂੰ ਉਹ ਸ਼ੱਕ ਪੈਂਦੀ ਆ। ਹਾਂ ਬਸ ਉਹ ਤਕਰੀਬਨ ਉਹਨਾਂ ਦੇ ਨਾਲ ਮਿਲ ਜੁਲ ਗਏ ਸੀਗੇ, ਇੰਨਾ ਕੋਈ ਲੰਮਾ ਤਕਲੀਫ ਨਹੀਂ ਹੋਈ। ਬਾਅਦ ਨੇ ਹੋਈ ਹੈ, ਲੇਕਿਨ ਕਿਉਂਕਿ ਮੈਂ ਤਾਂ ਪਿੱਛੋਂ ਪਰਨੈਕਲ ਕਰਕੇ ਆਇਆ ਸੀ ਉੱਦਾਂ ਹੀ, ਲੇਕਿਨ ਅੰਗਰੇਜ਼ੀ ਪੜ੍ਹੀ ਨਹੀਂ ਸੀ। ਮੈਂ ਜਾਣਦਾ ਥੋੜ੍ਹੇ ਬਹੁਤ ਸੀਗਾ ਉੱਦਾਂ। ਬਹੁਤੇ ਤਾਂ ਵੈਲਕਮ ਕਰਦੇ ਸੀਗੇ। ਡਿਪੈਂਡਿੰਗ ਇੱਦਾਂ ਹੈ ਕਿ ਤੁਸੀਂ ਕੀ ਕਰਦੇ ਆ, ਕਿੱਦਾਂ ਬੋਲਦੇ ਆ ਅਗਲੇ ਨਾਲ, ਕਿੱਦਾਂ ਪੇਸ਼ ਆਉਂਦੇ ਆ। ਅਤੇ ਵਿੱਚ ਜਿਹੜੇ ਸੀ ਗੰਦੇ ਵੀ ਸੀਗੇ, ਉਹ ਗਾਲ ਕੱਢ ਕੇ ਲੰਘ ਜਾਂਦੇ ਸੀ ਕੋਰਟ ਦੀ। ਮੇਰੀ ਤਾਂ ਨਹੀਂ ਹੋਈ ਲੜਾਈ, ਬਾਦੀਆਂ ਦੀ ਹੋਈਆਂ ਉੱਥੇ ਉੱਦਾਂ ਝਗੜਾ ਕਰਕੇ ਬਹਿ ਜਾਣਾ ਮਾੜੀ ਜਿਹੀ ਗੱਲ ਤੋਂ। ਬਾਅਦ ਔਕਾਤ ਬੜੇ ਮਾਲ ਲੈ ਲੈਂਦੇ ਸੀ, ਪੈਸੇ ਨਹੀਂ ਸੀ ਦਿੰਦੇ, ਤਾਂ ਫਿਰ ਉਹ ਅਗਲੇ ਝਗੜ ਪੈਂਦੇ ਸੀਗੇ। ਇੱਕ ਬੁੜੀ ਦੇ ਨਾਲ ਗੱਲਬਾਤ ਹੋਈ, ਕਹਿੰਦੀ ਤੁਹਾਨੂੰ 1.5 ਸਾਲ ਹੋ ਗਏ ਤੁਹਾਨੂੰ ਅਸੀਂ ਆਜ਼ਾਦ ਕਰਕੇ ਆਏ ਤਾਂ ਤੁਸੀਂ ਫਿਰ ਆ ਗਏ ਇੱਥੇ। ਮੈਂ ਕਿਹਾ ਠੀਕ ਹੈ, ਤੁਸੀਂ ਉੱਥੇ 150 ਸਾਲ ਕੱਟ ਕੇ ਆਏ ਆ, ਠੀਕ ਹੈ। ਮੈਂ ਕਿਹਾ ਤੁਸੀਂ ਸਾਨੂੰ ਲੁੱਟਿਆ ਉੱਥੇ, ਅਤੇ ਹੁਣ ਮੈਂ ਕਿਹਾ ਮੈਂ ਆ ਗਿਆ ਇੱਥੇ, ਤਾਂ ਮੈਂ 1.5 ਸਾਲ ਤਾਂ ਨਹੀਂ ਰਹਿ ਸਕਦਾ ਕਿਉਂਕਿ ਇਹ ਨਹੀਂ ਤਾਂ ਮੇਰੀ ਉਮਰ ਨਹੀਂ ਹੋਣੀ। ਤਾਂ ਮੈਂ ਜਦੋਂ ਖਤਮ ਹੋ ਗਿਆ ਨਾ ਆਪਣੇ ਥਾਂ, ਆਦਮੀ ਛੱਡ ਕੇ ਜਾਊਂ ਆਪਣੇ ਥਾਂ, ਉਹ 1.5 ਸਾਲ ਕੱਟੂਗਾ, ਤਾਂ ਫਿਰ ਮੈਂ ਕਿਹਾ ਭਾਵੇਂ ਤੁਸੀਂ ਬਦਲ ਦਿਓ, ਲੇਕਿਨ ਮੈਂ ਇਹ 150 ਸਾਲ ਜਿਹੜਾ ਨਾ ਇੱਥੇ ਕਟਾਉਣਾ ਹੈ ਉਸ ਆਦਮੀ ਤੋਂ। ਤਾਂ ਫਿਰ ਜਿਹੜੇ ਮੇਰੇ ਕੋਲ ਆਏ ਆ, ਤਾਂ ਮੈਂ ਉਹ ਸਾਰਿਆਂ ਨੂੰ ਦੱਸਦਾ ਰਿਹਾ, ਮੈਂ ਕਿਹਾ ਖਬਰਦਾਰ ਹੋਏ ਜੇ ਕਿਸੇ ਦੀ ਗੱਲ ਸੁਣੀ ਤਾਂ ਤੁਸੀਂ ਇੱਥੇ ਰਹਿਣਾ, ਭਾਵੇਂ ਕੰਮ ਹੋਵੇ ਜਾਂ ਨਾ ਹੋਵੇ, ਕੰਮ ਭਾਵੇਂ ਕੋਈ ਕਰਿਓ, ਲੇਕਿਨ ਤੁਸੀਂ 1.5 ਸਾਲ ਕੱਟਣੇ ਆ ਇੱਥੇ। 1.5 ਸਾਲ ਫਿਰ ਕੱਟੇ ਉਹਨਾਂ ਨੇ, ਹਾਲੇ ਹੈਗੇ ਆ। ਤੁਸੀਂ ਫੈਕਟਰੀਆਂ ਤੋਂ ਲਿਆਉਣੇ ਹੈ ਨਾ, ਉਹਨਾਂ ਫੈਕਟਰੀਆਂ ਤੋਂ ਜਾ ਕੇ ਮੈਂ ਤਾਂ ਉਹਨਾਂ ਫੈਕਟਰੀਆਂ ਤੋਂ ਲੈ ਆਉਣਾ, ਮੈਂ ਤੁਹਾਡੇ ਕੋਲ ਕਿੱਦਾਂ ਲੈ ਲਵਾਂ। ਫਿਰ ਉਹ ਚੁੱਪ ਕਰ ਗਿਆ। ਤਾਂ ਹੁਣ ਤਾਂ ਜਿਹੜਾ ਮੈਂ ਮਾਲ ਲੈਂਦਾ ਰਿਹਾ, ਮੈਂ ਫੈਕਟਰੀਆਂ 'ਚ ਨਹੀਂ, ਇਹਨਾਂ ਮੇਰੇ ਅਫਸਰਾਂ ਤੋਂ ਨਹੀਂ ਲਿਆ, ਮੈਂ ਫੈਕਟਰੀਆਂ ਤੋਂ ਹੀ ਲੈਂਦਾ ਰਿਹਾ। ਉਹ ਮੇਰੇ ਦੋਸਤ ਬਣੇ ਸੀਗੇ, ਅਤੇ ਗੋਰਾ ਮੈਨੂੰ ਕਹਿੰਦਾ ਤੂੰ ਹਰ ਹਫ਼ਤੇ ਕੁਛ ਲੈਣ ਆ ਜਾਂਦਾ, ਅਤੇ ਤੂੰ ਇੱਦਾਂ ਕਰ, ਪੈਸੇ ਨਾ ਦਿਆ ਕਰ ਸਾਨੂੰ, ਤੂੰ ਮਾਲ ਜਿੰਨਾ ਹੈਗਾ ਲੈ ਜਾਇਆ ਕਰ, ਮਹੀਨੇ ਪਿੱਛੋਂ ਦੇ ਜਾਇਆ ਕਰ। ਮੈਂ ਕਿਹਾ ਨਹੀਂ, ਮੇਰੇ ਕੋਲ ਹੁੰਦੇ ਆ ਤਾਂ ਤੁਹਾਨੂੰ ਦੇ ਜਾਂਦਾ, ਨਾ ਹੁਣ ਤਾਂ ਮੈਂ ਤੈਨੂੰ ਕਹਿੰਦਾ ਨਹੀਂ। ਤਾਂ ਬੜਾ ਉਹਨੂੰ ਕੋਸ਼ਿਸ਼ ਕੀਤੀ, ਮੈਂ ਕਿਹਾ ਨਹੀਂ, ਮੈਂ ਮਾਲ ਤੇਰੇ ਜ਼ਰੂਰ ਲੈ ਲਿਆ ਕਰੂੰਗਾ, ਲੇਕਿਨ ਮੈਂ ਪੈਸੇ ਨਕਦ ਦੇਣੇ ਆ। ਉਸ ਕੋਲ ਲੈ ਕੇ ਲੈ ਜਾਂਦਾ ਰਿਹਾ, ਜਾ ਕੇ ਬਾਹਰ ਵੇਚ ਦਿੰਦਾ ਸੀਗਾ। ਜਿਹੜਾ ਨਹੀਂ ਚੱਕ ਹੁੰਦਾ ਸੀ, ਇੱਕ ਮੇਰਾ ਦੋਸਤ ਹੁੰਦਾ ਸੀਗਾ, ਉਹਨੂੰ ਮੈਂ ਕਹਿਣਾ ਵੀ ਆਹ ਲੈ ਜਾ, ਜਾਂਦਾ ਫਲਾਣੇ ਥਾਂ ਦੇ ਜੀ, ਉਹ ਜਾਂਦਾ ਫੜਾ ਜਾਂਦਾ ਸੀਗਾ, ਉਹਦੇ ਕੋਲ ਬਾਣ ਸੀਗੀ। ਤਾਂ ਮੈਂ ਫਿਰ ਖਾਲੀ ਤੁਰਿਆ ਜਾਂਦਾ ਸੀਗਾ, ਕੰਮ ਬਹੁਤ ਵੱਧਦਾ ਜਾਂਦਾ ਸੀਗਾ ਉਹਦਾ ਤਾਂ, ਲੇਕਿਨ ਮੇਰੇ ਤੋਂ ਹੁੰਦਾ ਨਹੀਂ ਸੀ ਇੰਨਾ ਜ਼ਿਆਦਾ। ਬਲਕਿ ਫਰਾਈਡੇ ਵਾਲੇ ਦਿਨ ਤਾਂ ਮੈਂ ਘਰ 10 ਵਜੇ ਸ਼ਾਮ ਨੂੰ ਘਰ ਪਹੁੰਚਦਾ ਸੀਗਾ, ਸਵੇਰ ਦਾ ਗਿਆ, ਸਾਢੇ 7-8 ਵਜੇ ਪਹੁੰਚਦਾ ਸੀਗਾ। ਤਾਂ ਆਣ ਕੇ ਫਿਰ ਰੋਟੀ ਰਾਟੀ ਵੀ ਪਕਾਉਣੀ ਹੁੰਦੀ ਸੀਗੀ। ਹੁਣ ਕਮ ਅਜ਼ ਕਮ ਹੁਣ ਤਾਂ ਜਿਹੜੀ ਬਿਜ਼ਨਸਾਂ ਹੈਗੀਆਂ ਸਾਰੀਆਂ ਹੀ ਜਗ੍ਹਾ ਹਰ ਚੀਜ਼ ਵਿਕ ਰਹੀ ਆ,
ਉਹ ਜ਼ਮਾਨਾ ਨਹੀਂ ਗਾ ਵੀ ਇੱਕ ਥਾਂ ਜਾ ਕੇ ਮਾਲ ਲਿਆਓ। ਬੇਅਰਹਾਊਸ ਹੁੰਦੇ ਸੀਗੇ ਤਾਂ ਉੱਥੇ ਬੁੜੀਆਂ ਆ ਜਾਂਦੀਆਂ ਹੁੰਦੀਆਂ ਸੀ, ਉਹਨਾਂ ਨੂੰ ਟਿਕਟ ਲਿਖ ਦੇਣਾ ਵੀ ਇਹਨੂੰ ਇੰਨਾ ਮਾਲ ਦੇ ਦਿਓ, ਤਾਂ ਦੇ ਦਿੰਦੇ ਸੀਗੇ। ਤਾਂ ਅਸੀਂ ਫਿਰ ਮਹੀਨੇ ਬਾਅਦ ਉਹਨਾਂ ਨੂੰ ਪੈਸੇ ਦੇ ਆਉਂਦੇ ਸੀਗੇ। ਤਾਂ ਬੁੜੀਆਂ ਥੋੜ੍ਹਾ ਥੋੜ੍ਹਾ ਕਰਕੇ ਉਹ ਕਲੀਅਰ ਕਰ ਦਿੰਦੀਆਂ ਸੀਗੀਆਂ। ਇੱਦਾਂ ਦੇ ਹਾਲਾਤ ਬਹੁਤ ਸੀਗੇ ਚੰਗੇ ਉਦੋਂ ਜਦੋਂ ਅਸੀਂ ਆਏ ਹਾਂ। ਤਾਂ ਜਿਹਨਾਂ ਫਰਮਾਂ ਸੀਗੀਆਂ ਉਹਨਾਂ ਨੇ ਸਾਨੂੰ ਕਾਪੀਆਂ ਬਣਾ ਕੇ ਦਿੱਤੀਆਂ ਸੀਗੀਆਂ, ਉਹ ਤੋਂ ਕੱਟ ਦੇਣੀ ਕਾਪੀ ਕਿੰਨੇ ਪੈਸਿਆਂ ਦੇ, 15 ਪਾਉਣ ਦੀ, 10 ਪਾਉਣ ਦੀ, 5 ਪਾਉਣ ਦੀ ਦੇ ਦੇਣੀ। ਤਾਂ ਉਹ ਉਹਨਾਂ ਨੇ ਜਾ ਕੇ ਉਹਨੇ ਦਾ ਮਾਲ ਲੈ ਆਉਣਾ ਅਤੇ ਸਾਨੂੰ ਫਿਰ ਉਹਨਾਂ ਨੂੰ ਥੋੜ੍ਹੇ ਥੋੜ੍ਹੇ ਪੈਸੇ ਦੇ ਦੇਣੇ। ਮੈਂ ਉਹਨਾਂ ਨੂੰ ਬਾਹਰੋਂ ਮੁਰਗੀ ਲਿਆ ਦੇਣੀ, ਮੈਂ ਕਿਹਾ ਹਲਾਲ ਕਰ, ਖਲ ਮੈਂ ਲਾ ਦੂੰ, ਕੱਟ ਮੈਂ ਦਊਂ, ਇਹ ਪਕਾ ਲਿਆ ਕਰੋ। ਹਾਂ, ਉਹ ਬਾਹਰੋਂ ਫਾਰਮ ਵਾਲੇ ਸਸਤੀਆਂ ਮਿਲ ਜਾਂਦੀਆਂ ਸੀ ਮੁਰਗੀਆਂ ਵੀ, 10 ਸ਼ਿਲਿੰਗ ਤੋਂ ਘੱਟ ਹੀ ਮਿਲ ਜਾਂਦੀਆਂ ਸੀਗੀਆਂ। ਉੱਥੇ ਜਾ ਕੇ ਤਾਂ ਘਰ ਪਕਾ ਖਿਲਾ ਦੇਣੀ ਉਹਨਾਂ ਨੂੰ। ਨਿਜ਼ਾਮਾਂ ਦਾ ਬਹੁਤ ਘੱਟ ਇੰਤਜ਼ਾਮ ਸੀਗਾ। ਮੈਂ ਉਸ ਸਾਲ ਦੇ ਰੋਜ਼ੇ ਮੇਰੇ ਕਜ਼ਾ ਹੋ ਗਏ ਆ, 1 ਸਾਲ ਦੇ। ਮੈਨੂੰ ਪਤਾ ਨਹੀਂ ਲੱਗਾ ਵੀ ਰੋਜ਼ੇ ਕਦੋਂ ਆਈ ਸੀ ਅਤੇ ਕਦੋਂ ਚਲੇ ਗਿਆ। ਔਰ ਰੋਜ਼ਿਆਂ ਦੇ ਵਿੱਚ ਹੀ ਮੈਂ ਖ਼ਤਮ ਕਰਕੇ ਈਦ ਕਰਕੇ ਤਾਂ ਫਿਰ ਮੈਂ ਈਦ ਨੂੰ ਆਇਆ ਸੀਗਾ। ਮੈਨੂੰ ਉਹ ਕਹਿੰਦਾ ਦੋਸਤ ਜਿਹੜਾ ਸੀ ਕਰਾਚੀ, ਕਹਿੰਦਾ ਜਾ ਤੂੰ ਘਰ ਜਾ ਕੇ ਈਦ ਕਰਿਆ ਤਾਂ ਫਿਰ ਆਉਂਦੇ ਤੈਨੂੰ ਜਹਾਜ਼ 'ਤੇ ਚੜਾ ਦੂੰਗਾ। ਤਾਂ ਉਹ ਈਦ ਕਰਕੇ ਆ ਗਿਆ। ਈਦ ਇੱਕ ਹਾਲ ਸੀਗਾ, ਸ਼ਾਇਦ ਹੁਣ ਢਾਈ ਸਿੱਟਿਆ ਹੋਣਾ, ਉਹਦੇ ਵਿੱਚ ਜਾ ਕੇ ਈਦ ਪੜ੍ਹਦੇ ਹੁੰਦੇ ਸੀਗੇ। ਉਹ 'ਚ ਜਾ ਕੇ ਈਦ ਪੜ੍ਹ ਲੈਣੀ। ਉਹ ਤਾਂ ਸਾਰੇ ਇਕੱਠੇ ਹੋ ਜਾਂਦੇ ਜਿੰਨੇ ਹੁੰਦੇ ਸੀਗੇ। ਉਦੋਂ ਸ਼ਾਇਦ ਹੀ ਕੋਈ ਨਾ ਆਉਂਦਾ ਹੋਊਗਾ, ਉੱਥੇ ਚਲੇ ਜਾਂਦੇ ਸੀ। ਈਦ ਬਾਅਦ ਨਮਾਜ਼ ਕੋਈ ਨਹੀਂ ਸੀ ਪੜ੍ਹਦਾ, ਮੈਂ ਕਿਸੇ ਨੂੰ ਦੇਖਿਆ ਨਹੀਂ ਨਮਾਜ਼ ਪੜ੍ਹਦਾ। ਅਤੇ ਮਸਜਿਦ ਜਿਹੜੀ ਬਣਾਈ ਸੀ ਨਾ, ਉਹਦੇ 'ਚ ਮੈਂ ਕਦੇ ਕਦੇ ਚਲੇ ਜਾਂਦਾ ਹੁੰਦਾ ਸੀ, ਜਾਂ ਮੈਂ ਫਿਰ ਘਰ ਪੜ੍ਹ ਲੈਂਦਾ ਹੁੰਦਾ ਸੀਗਾ। ਅਤੇ ਬਾਕੀ ਜਿਹੜਾ ਸੀ ਕੁਰਾਨ ਸ਼ਰੀਫ ਦਾ, ਉਹ 1 ਸਾਲ ਮੈਂ ਕੁਰਾਨ ਸ਼ਰੀਫ ਨਹੀਂ ਪੜ੍ਹ ਸਕਿਆ, ਮੇਰਾ ਕੁਰਾਨ ਸ਼ਰੀਫ ਘਰ ਰਹਿ ਗਿਆ ਸੀਗਾ। ਤਾਂ ਫਿਰ ਇੱਕ ਮੁੰਡਾ ਆਇਆ ਸਾਲ ਬਾਅਦ, ਉਹਨੂੰ ਮੈਂ ਕਿਹਾ ਮੇਰਾ 5 ਸੂਰਤਾਂ ਅਤੇ 5 ਸੂਰਤਾਂ ਲਈਆਂ। ਮੈਂ ਕਿਹਾ ਕੁਰਾਨ ਸ਼ਰੀਫ ਦੀ ਮੈਨੂੰ ਜ਼ਰੂਰਤ ਨਹੀਂ, ਮੈਂ ਇੱਥੇ ਆਪੇ ਮੰਗਵਾ ਲੂੰਗਾ। ਉਹ ਇੱਕ ਸਿੱਖ ਨੇ ਮੇਰੇ ਬਾਪ ਨੂੰ ਪ੍ਰੇਜ਼ਨ ਦਿੱਤਾ ਸੀਗਾ, ਅੰਮ੍ਰਿਤਸਰ ਤੋਂ ਖਰੀਦ ਕੇ ਲਿਆਣ ਕੇ। ਉਹਦੇ ਇੱਕ ਪਾਸੇ ਉਰਦੂ ਸੀਗਾ, ਦੂਸਰੇ ਪਾਸੇ ਅਰਬੀ ਦੇ ਨਾਲ ਮਹੀਨੇ ਸੀਗੇ, ਅਤੇ ਉਹ ਮੇਰਾ ਸਾਰਾ ਜ਼ਬਾਨੀ ਯਾਦ ਸੀਗਾ। ਪਹਿਲਾਂ ਇਹਨੂੰ ਛੋਟੀ ਬਣਾਉਂਦੇ ਸੀਗੇ, ਲੋਕਾਂ ਕੋਲ ਪੈਸੇ ਇੰਨੇ ਹੈ ਨਹੀਂ ਸੀ ਵੀ ਦੇ ਕੇ ਤੇ ਅਸੀਂ ਬਣਾ ਲਈਏ। ਤਾਂ ਫਿਰ ਕਿਸੇ ਨੇ ਆਣ ਕੇ ਤਜਵੀਜ਼ ਕੀਤੀ ਵੀ ਜਿਹੜਾ ਥਾਂ ਬਰਾਬਰ 'ਤੇ ਪਿਆ, ਇਹ ਕਿਸੇ ਹੋਰ ਨੂੰ ਦੇ ਦੇਣਗੇ, ਇਸ ਕਰਕੇ ਤੁਸੀਂ ਇਹਦੇ 'ਤੇ ਕਬਜ਼ਾ ਕਰ ਲਓ। ਅਤੇ ਕਿਸੇ ਨੇ ਹੋਰ ਵਾਅਦਾ ਵੀ ਕੀਤਾ ਵੀ ਅਸੀਂ ਤੁਹਾਨੂੰ ਪੈਸੇ ਇੰਨੇ ਕੁ ਹੋਰ ਦੇ ਦਿਆਂਗੇ ਇਕੱਠੇ ਕਰਕੇ। ਤਾਂ ਉਹਨਾਂ ਨੇ ਇਕੱਠੇ ਕੀਤੇ। ਬਾਕੀ ਜਿਹੜੇ ਲੋਕ ਇੱਥੇ ਸੀਗੇ ਉਹਨਾਂ ਨੂੰ ਕਹਿ ਦਿੱਤਾ ਭਾਈ ਸਾਰੇ ਜਣੇ ਹੈਗੇ ਜਿੰਨੇ ਇੱਥੇ ਰਹਿਣ ਵਾਲੇ, ਪਹਿਲੇ ਕਮ ਅਜ਼ ਕਮ 100 ਪਾਉਂਡ ਫੀ ਆਦਮੀ ਦੇ ਦੇਵੇ ਬਸ। ਉਹ ਤੋਂ 100 ਇਕੱਠਾ ਕਰਾਇਆ ਸੀ, ਕਿਸੇ ਨੇ 200 ਦੇ ਦਿੱਤਾ, ਕਿਸੇ ਨੇ 300 ਦੇ ਦਿੱਤਾ। ਤਾਂ ਮੈਂ 3-4 ਵਾਰੀ ਦਿੱਤਾ ਸੀ ਪੈਸੇ। ਮੈਂ ਕਿਹਾ ਮੈਂ ਤਾਂ ਭੁੱਲ ਜਾਂਦਾ ਹੁਣ ਦੇ ਕੇ। ਤਾਂ ਬਹੁਤਿਆਂ ਨੇ ਇਸ ਤਰ੍ਹਾਂ ਵੀ ਦਿੱਤੇ ਸੀਗੇ। ਤਾਂ ਇਸ ਕਰਕੇ ਮਸਜਿਦ ਕਾਮਯਾਬ ਹੋ ਗਈ। ਕੁਛ ਬਾਹਰੋਂ ਆ ਗਏ ਸੀ ਥੋੜ੍ਹੇ ਬਹੁਤ, ਮੇਰਾ ਖਿਆਲ ਸਊਦੀ ਅਰਬ ਤੋਂ ਲੈ ਆਏ ਸੀਗੇ। ਤਾਂ ਇਸ ਕਰਕੇ ਕਾਮਯਾਬ ਹੋ ਗਈ ਸਾਰੀ ਮਸਜਿਦ ਇਹ। ਅਤੇ ਇੱਥੇ ਹੁਣ ਅੱਲਾ ਚਾਹੇ ਮੈਜੋਰਿਟੀ ਹੈਗੀ ਹੈ, ਲੋਕ ਨਮਾਜ਼ ਪੜ੍ਹਨ ਬਾਕਾਇਦਾ ਆਉਂਦੇ ਆ, ਪੜ੍ਹਦੇ ਵੀ ਆ, ਨਿਆਣੇ ਪੜ੍ਹਦੇ ਆ। ਹੁਣ ਤੁਸੀਂ ਈਦ 'ਤੇ ਦੇਖਦੇ ਹੋ ਫੁੱਲ ਹੋ ਗਏ, ਫੁੱਲ ਤਾਂ ਵੀ ਗਾਂਹ ਹੋਊਗੀ। ਤਾਂ ਜੁਮੇ ਵਾਲੇ ਦਿਨ ਕਾਫੀ ਹੋ ਜਾਂਦੇ ਆ, ਭਰੀ ਹੁੰਦੀ ਮਸਜਿਦ। ਅਤੇ ਉਦੋਂ ਮਗਰੋਂ ਤਾਂ ਤਕਰੀਬਨ 2 ਲਾਈਨਾਂ ਹੁੰਦੀਆਂ।